आकड़ सत असमाना जिड्डी पल्ले चार दिहाड़े। आकड़ सत असमाना जिड्डी पल्ले चार दिहाड़े, कद तक जीणगे बाबा नज़मी भुब्बड़ दे चंगियाड़े। फड़ सरदार मेरी थां ते बन लै मेरा पुत्तर, मेरे नालों बहुते कीते इने याद पहाड़े। उदों कोलों भी लगदा मैनू उपड़ गए अमरीकी, उहदे कोल भी लगदा मैनू उपड़ गए अमरीकी। ताइयों किधरे प्या वसावे ते किधरे प्या उजाड़े, ताइयों किधरे प्या वसावे ते किधरे प्या उजाड़े। बाबा नज़मी साहब दीआं लाइनां ने जी, अमरीका दा इहदे च जिक्र कीता और अमरीका दे नाल मतलब इउं लगदा है कहिंदे वी रब दे कोले वी अमरीका वाले पहुँच गए ने। अमरीका नूं पता नहीं किस एंगल तों देखदे ने बाबा नज़मी। पाकिस्तान दे शायर ने, बहुत धड़लेदार शायर ने, इनकलाबी शायर ने, पंजाबी माँ बोली की गल करन वाले शायर ने। सो इन्हां दीआं लाइनां दे नाल मैं हाजिर हाँ जी, जगतार सिंह जग्गी। सब तो पहला जस पंजाबी देखने वाले ते पंजाबी माँ बोली प्यार करने वाले प्यारे प्यारे पंजाबियों नूं मेरे वालों हमेशा की तरह प्यार भरी सत श्री अकाल, नमस्कार, आदाब, सलाम, हैलो हाय ते नाल नाल बहुत बहुत निघा स्वागत अज दे लाइव शो दे विच। अज दे लाइव शो विच आपां अक्सर गल करी दी है तकरीबन संगीत दी। तकरीबन तो भाव यह है भी ज़्यादातर असी किसी न किसी महान हस्ती नूं लैके जिन्हां दी पंजाबी संगीत नूं बहुत देण है उन्हां दा जिक्र करीदा, उन्हां दीआं सुनहरी यादां। प्रोग्राम दा नां ही वैसे सुनहरी यादां मैं रखदा हुंदा, इहदा सुनहरी यादां ताज़ा करीदियां, नाल दी नाल उन्हां दा कोई ना कोई गीत संगीत तुहाडे नाल सांझा करीदा। या फिर अज्ज दे दिन इउं हुंदा कि असी कोई ना कोई लोक किस्से लईदे सी, पहलां लोक किस्सिआं दी गल करदे सी, लोक किस्से साडे बहुत मशहूर ने उन्हां दा जिक्र करके, तो उहदे विच वी अक्सर लोक किस्सिआं नाल संबंध जिहड़े गीत संगीत हुंदे सी उह तुहाडे नाल सांझे करीदे सीगे। गीत संगीत दी अक्सर असी गल करीदी है कि जिवें जमीन आसमान दा फर्क पै गिआ गीत संगीत दा। पुराने संगीत नूं अज्ज दे नाल अगर कंपेयर करदे हां ते कंपेयर करन जोगा है ही कुछ नहीं वैसे देखा जावे तो। फिर भी अज भी संगीत वधिया आ रहा, कोई ऐसी गल नहीं, चंगा संगीत भी आ रहा, चंगे बोल भी है वधिया आ रहे हैं, पर ज़्यादातर गायकी जी कच घड़ा दे लिखे चढ़ी हुई है। सो पहले समय के केंद्र भी जो तान सैन गाते कोई भी राग, तान सैन जिहड़े अकबर दे दरबारी कवि सीगे, वो कोई भी राग गाते सी, कहिंदे भी जदों कोई राग दीपक वह गाते सीगे तां महल दे जिहड़े दीप ने, दीवे ने जिहड़े लगे रखे हुए महलां दे विच, वो आप महारे जग पैंदे सी। शायद ये एक मिथ होवे, कहण तो भाव इस भी इन्ना सुरीला वह गाते सी, जिहड़ा राग भी गाते सी उहदा वो सारा कुछ होण लग पैंदा सी। ते अज कल ते मैं कहिंदा बाले कलाकार जे कदे राग दीपक गाउण, दीवे जगण दी गल दूर है, चंगी अपनी ट्यूबां जिहड़ियां ने लाइट ते जिहड़े बल्ब ने वह फ्यूज़ हो जाणा, इहो जिहा गाउंदे ने। और कहिंदे वी तान सैन जदों गाउंदे सी राग मल्हार तां बदल ना भी होण ते हौली हौली मीह पैण लग पैंदा सी आपे, इन्ना रस उहनां दी जबान दे विच हुंदा सी। ते मैं कहिंदा वी अज कल दे सिंगर जे यही राग गाउण मल्हार ते मीह पैण दी गल दूर है, मैनूं लगदा चिरापूंजी 'च वी सोका पै जाए। चिरापूंजी दा यह कहा जाता कि उत्थे जिहड़े बदल आउंदे ने, माड़े जिहे बदल आए ने तां मीह जरूर आउंदा है, बदल वर के ही उदूगा अगे जांदा खाली हो के, सुक्का बदल उत्थों कदे नहीं लंघिया। सो संगीत की गल करिए, संगीत की असी वधिया संगीत का जिक्र करन की कोशिश करी दी है। अज मैं काफ़ी सोच विचार तो बाद मैं सोचा भी असी तकरीबन पुराने गायक जड़े ने उन्हां नूं लईदा, उन्हां नूं तुहाडे नाल सांझे करीदा। अज क्यों ना उस महान गायक नूं याद करिए, उस महान गायक दीआं सुनहरी यादां जिहड़ियां असीं उह सांझियां करिए, जिन्हां नूं इस दुनिया तों गया नूं हजे ज़्यादा देर नहीं होई। हुणे पिछे जे फरवरी दी गल करदे हां, फरवरी 24 नूं 2021 दे विच उहनां दी डैथ होई आ। और उह ऐसा गायक कलाकार सीगा जिहदा कोई जवाब नहीं सी, जिहदी कोई रेंज नहीं सी, नीवें तों नीवां वी गाउणा है, उच्चे तो उच्चा भी गाउणा है, कोई फर्क नहीं सी उन्हां नूं। इउं कह लो सुरां दे नाल उह खेडदा सी ते सुरां दा उह सिकंदर सी, समझ गए हुण साडे दर्शक। स
सरदूल सिकंदर साहब का जिक्र करना। सरदूल सिकंदर जी नाल बहुत काफ़ी मिलवरतन का मौका मिलिया, बहुत ज़्यादा, थोड़ा नहीं, प्रोग्रामा दे विच तकरीबन जो भगवंत मान हुणी साड़ियां कैसटां हिट होईयां तां बहुत सारे प्रोग्राम तकरीबन हर कलाकार दे नाल ही लगदे हुंदे सी, क्योंकि हुंदा इह सी गायक कलाकार तां बहुत सारे सी पर नामवर जिहड़े कॉमेडियन सीगे उह गिणती चुनती दे सीगे, जिद्दां जद भगवंत मान हो गया, जसविंदर भल्ला हो गया, जिहड़े बड़े टॉप दे सीगे, जसपाल भट्टी सी उह स्टेजां करदे नहीं सीगे, तो केदीप थोड़े जिहा पुराने सीगे, तो फिर नव्यां दे विच इही सी घुग्गी गुरप्रीत घुग्गी हो गया, तो बाद दे विच पोटू शाह वगैरह सारे बाद दे विच आए ने, सुदेश लहरी हुण सारे बाद च आए ने। सो उदों सिंगर दे नाल फिर एक कमेडियन दा रवाज़ बन गया सीगा भी उह भी करना, हालांकि पैसे कमेडियन भी सिंगरां जिंदे लैण लग पए सीगे हुण बाद दे विच आ के, पहलां तां इह हुंदा सीगा भी भाई कोई नहीं, एक हसाउण वाला भी नाल लैयो, 500 रुपए का कोई स्टेज सैकटरी कर लैंदे हुंदे सीगे, तो उन्हें बच्चे सह लैना सिंगर ने, तो उन्हें दो चार चुटकले जे उही पुराने प्रचलित जे हुंदे जिहड़े उह सुना सुनदे ने, तो असल कॉमेडी असल स्टेजा जिहड़ियां उह मेरे ख्याल दे विच जसविंदर भल्ला तो बाद 88 जसविंदर भल्ला दा आशन काटा पहला, तो 92 साडी कैस्ट आई सी कुल्फी गरम गरम, उदू बाद जिहड़ी आ प्रोपर स्टेज जिहड़ी है उह उदू बाद शुरू होई है, प्रोपर दो दो ढाई ढाई घंटे दे प्रोग्राम कॉमेडियन ने करने उदू बाद शुरू होए आ। मैं गल कर सकता सिंगरां दे नाल फिर कॉमेडियन जाते सी, तो सरदूल सिकंदर जी ने सानू मौका मिलिया सी, बहुत काफ़ी मिलने का मौका मिलिया, तो पहली बार मेरे ख्याल मैनू याद है शायद असी चरणजीत हूजा साहब को उत्थे मिले सके दिल्ली उन्होंने स्टूडियो, तो उदू बाद फिर एक बार बाहर आने का भी मौका इकट्ठे इन्हों मिलिया सीगा, मेरा भी विच सीगा, इत्थों अमेरिका ही आना सीगा, मेरा भी पासपोर्ट सीगा, पर मेरा उदों वीज़ा मना हो गया सीगा क्योंकि नाम किसी ना मैच करता सी, पर मिलने का मौका उदों ही मिलिया। और जिहड़े बंदे सरदूल सिकंदर साहब नूं मिले ने वो भली भांत ये गल जानते होणगे भी सरदूल सिकंदर दी जिन्हां ने कल्ली आवाज़ सुनी आ वो ये कहणगे कि सरदूल सिकंदर वर्गा गायक कलाकार कोई नहीं सी, उदू वधिया गायक कलाकार नहीं सी। जिहड़े उन्हां नूं मिले ने महफलों के बैठन का मौका मिलया कि प्रोग्रामा के बाद प्रोग्राम तो बहरले मुल्कों की गल अगर कर लीए कहे भी यार सरदूल सिकंदर जिन्ना वधिया गायक है उदू वड्डा कॉमेडियन है, महफल के गल वारे नहीं आन देंगे सी, और जे लोग जिन्हों का परिवारक उन्होंने वाह वास्ता पिया है जिन्हों का वो ये कहे भी सरदूल सिकंदर यार जिन्ना वड्डा गायक है जिन्ना वड्डा कॉमेडियन है महफलों के ते जिन्ना उस तो भी कितने वड्डा वह ह्यूमन बीइंग इंसान है। करनैल सिंह पारस कहते होंगे सी एक गल भी बंदे का, करनैल सिंह पारस ने यह गल कही सी, उस तो बाद धर्मिंदर ना मिलने का मौका मिलया सी, उन्होंने भी यही गल कही सी भाई कलाकार वड्डा होना कोई वड्डी गल नहीं, इंसान वड्डा होना सब तो वड्डी गल है। सो उन्होंने सरदूल सिकंदर भी आते हैं भी इंसान के तौर पर वह उदू भी वड्डा सी, बहुत ज़्यादा हंबल, बहुत ज़्यादा परिवारक, साढ़े भी काफ़ी परिवारक उन्होंने संबंध फिर हो गया आने जाने थोड़ा बहुत जड़ा सीगा वो हो गया। तो गल करिए जिमें पटियाला घराने जो सके इन्हों पिता जी सागर मस्ताना जी जेडे सके वह तबला बहुत अच्छा बजाते सके पटियाला घराने तो। सो पटियाला घराने जो नाम आ जाता उदू बाद जोड़े पटियाला घराने की गल छोड़ो जो कोई पटियाला घराने के नृत्य भी रहा मैं लगता वो भी सुर तो बहुत आ जाते होने, इन्हों तो गुड़ती सुरों की मिली सी, पर परिवारक नूरी जी नाल बाद संपर्क होया, उन्होंने पिता का नाम भी रोशन सागर सी, नूरी जी के पिता का नाम रोशन सागर सी, इन्हों के पिता जी का नाम सागर मस्ताना सी। सो परिवारक इन्हों का मैरिज विआह जे पता हो दर्शकों तो बहुत वड्डा रोपड़ दे विच विआह होया सीगा, वह भी बड़ा बहुत ज़्यादा चर्चा दे विच आया सी क्योंकि बहुत वड्डा विआह गिणिया जांदा सीगा। ते बच्चे इन्हों दे दो हैगे आ अलाप सिकंदर ते सारंग सिकंदर जिहड़े हैगे ने वह भी संगीत की दुनिया के हैगे ने, काफ़ी अच्छा नाम उन्होंने भी कमाया। तो बाकी कह लिए भी चलो बहाना बनना हुंदा सबब बनना हुंदा, किडनी कहिंदे आम खराब हुंदी है जी, बंदा दारू दूरू ज़्यादा पींदा तो किडनी जिहड़ी उहदी खराब हो जाती है, तो लोग भी यही कहिंदे, डाक्टर भी यही कहिंदे, घर के भी यही वास्ता दिंदे हुंदे भी दारू ना पीओ किडनी खराब हो जाए, पर इस मामले दे विच मेरे ख्याल कोई रोल नहीं है किसी चीज़ का, क्योंकि सरदूल सिकंदर ड्रिंक दारू दूरू या कोई भी नशा बहुत दूर की गल सी, वो प्योर वैजीटेरियन से, प्योर वैजीटेरियन से वो
ਅਤੇ ਜਮ੍ਹਾਂ ਹੀ ਕਿਸੇ ਨਸ਼ੇ ਦੇ ਕਦੇ ਨੇੜੇ ਨਹੀਂ ਸੀਗੇ, ਉਹਨਾਂ ਨੂੰ ਵੀ ਕਿਡਨੀ ਦੀ ਪ੍ਰੋਬਲਮ ਆਈ ਹੈ। ਸੋ ਇਹ ਆਉਣਾ ਜਾਣਾ ਬਣਿਆ। ਤਾਂ ਆਪਾਂ ਸਰਦੂਰ ਸਿੰਘ ਸਿਕੰਦਰ ਜੀ ਨੂੰ ਯਾਦ ਕਰਾਂਗੇ ਨਾਲ ਨਾਲ, ਤੁਹਾਡੀਆਂ ਕਾਲਾਂ ਜਦੋਂ ਸ਼ੁਰੂ ਹੋ ਗਈਆਂ ਕਾਲਾਂ ਵੀ ਨਾਲ ਨਾਲ ਲੈ ਲਾਂਗੇ, ਅਤੇ ਨਾਲ ਦੀ ਨਾਲ ਜਿਹੜੀ ਅਸੀਂ ਗੱਲ ਕਰਦੇ ਹੁੰਦੇ ਹਮੇਸ਼ਾ ਕਿ ਕੋਈ ਵਿਸ਼ਾ ਵਸਤੂ ਨਹੀਂ ਹੁੰਦਾ, ਆਪਣੇ ਦਿਲ ਦੀ ਗੱਲ ਕੋਈ ਵੀ ਕਹਿ ਸਕਦੇ ਹੋ, ਅੱਜ ਦਿਲ ਦੇ ਵਲਵਲੇ ਜਿਹੜੇ ਲੱਖਾਂ ਹੈਗੇ ਤੁਹਾਡੇ ਦਿਲਾਂ ਦੇ ਵਿੱਚ ਉਹ ਸਾਂਝੇ ਕਰ ਸਕਦੇ ਹੁੰਦੇ ਆਪਾਂ। ਮਤਲਬ ਕਹਿਣ ਦਾ, ਬਹੁਤ ਸਾਰੇ ਸਾਡੇ ਦਰਸ਼ਕ ਐਸੇ ਨੇ ਜਿਨ੍ਹਾਂ ਨੂੰ ਸ਼ੌਕ ਹੈਗੇ ਨੇ ਬੜੇ, ਪਰ ਮੌਕਾ ਨਹੀਂ ਮਿਲਦਾ। ਫਿਰ ਇਹੋ ਜਿਹੇ ਪਲੇਟਫਾਰਮ ਜਿਹੜੇ ਜਸ ਪੰਜਾਬੀ ਦੇ ਹੈਗੇ ਨੇ, ਜਿਵੇਂ ਅਸੀਂ ਸੋਮਵਾਰ ਦੀ ਗੱਲ ਕਰੀਏ ਤਾਂ ਕੋਈ ਵੀ ਆਪਣੀ ਲਿਖੀ ਰਚਨਾ, ਕੋਈ ਕਿਸੇ ਦਾ ਗਾਇਆ ਇੱਕ ਗੀਤ ਕੋਈ ਵੀ ਸੁਣਾ ਸਕਦੇ ਹੁੰਦੇ ਹਾਂ, ਜਾਂ ਕੋਈ ਕਿਸੇ ਵੀ ਵਿਸ਼ੇ 'ਤੇ ਗੱਲ ਕਰਨੀ ਚਾਹੇ ਤਾਂ ਆਪਾਂ ਕਰ ਸਕਦੇ ਹੁੰਦੇ। ਅਦਰਵਾਈਜ਼ ਬਾਕੀ ਦਿਨ ਕੋਈ ਨਾ ਕੋਈ ਵਿਸ਼ਾ ਵਸਤੂ ਆਪਾਂ ਰੱਖੀਦਾ ਹੈਗਾ। ਅਤੇ ਨਾਲ ਦੀ ਨਾਲ ਅਗਰ ਗੱਲ ਕਰੀਏ, ਭੌਰਾ ਸਾਹਿਬ ਸਾਡੇ ਨਾਲ ਕਦੇ ਕਦੇ ਜੁੜਦੇ ਆ, ਹੁਣ ਉਹ ਵਕੇਸ਼ਨ 'ਤੇ ਗਏ ਆ, ਇਸ ਕਰਕੇ ਅੱਜ ਮੈਂ ਹੀ ਸਰਦੂਰ ਸਿਕੰਦਰ ਉਹਨਾਂ ਦੀ ਗੱਲ ਕੀਤੀ, ਉਹਨੂੰ ਯਾਦ ਕੀਤਾ। ਵੈਸੇ ਜਦੋਂ ਉਹਨਾਂ ਦੀ ਡੈਥ ਹੋਈ ਹੈ 24 ਫਰਵਰੀ ਨੂੰ, ਉਦੋਂ ਵੀ ਅਸੀਂ ਪ੍ਰੋਗਰਾਮ ਉਹਨਾਂ 'ਤੇ ਕੀਤਾ ਸੀਗਾ, ਪਰ ਉਦੋਂ ਗੀਤ ਵਗੈਰਾ ਜ਼ਿਆਦਾ ਨਹੀਂ ਦਿਖਾਏ ਸੀਗੇ। ਬ੍ਰੇਕ 'ਤੇ ਜਾਣ ਤੋਂ ਪਹਿਲਾਂ ਮੈਂ ਚਾਹਾਂਗਾ ਜਿਮੀ ਸਾਹਿਬ, ਜਿਸ ਗੀਤ ਤੋਂ ਸਰਦੂਰ ਸਿਕੰਦਰ ਦਾ ਨਾਮ ਪੂਰੀ ਦੁਨੀਆ ਵਿੱਚ ਬਣਿਆ। ਅੱਛਾ, ਗਾਇਕ ਵਧੀਆ ਸੀਗੇ, ਇੱਕ ਹੋਰ ਵਧੀਆ ਕੁਆਲਿਟੀ ਸੀ, ਮਮਿਕਰੀ ਆਰਟਿਸਟ ਬਹੁਤ ਵਧੀਆ ਸੀ। ਮਮਿਕਰੀ ਇੰਨੀ ਵਧੀਆ ਕਰਦੇ ਸੀ, ਉਹਨਾਂ ਦਾ ਗੀਤ ਜਿਹੜਾ ਰੋਡਵੇਜ਼ ਦੀ ਲਾੜੀ, ਸਾਡੇ ਦਰਸ਼ਕਾਂ ਨੂੰ ਸੁਣਿਆ ਹੋਏਗਾ, ਦੇਖਿਆ ਹੋਏਗਾ, ਦੂਰਦਰਸ਼ਨ 'ਤੇ ਆਇਆ ਸੀ ਜਿੱਥੋਂ ਹਿੱਟ ਹੋਏ ਸੀਗੇ, ਉਹਦੇ 'ਚ 5-7 ਗਾਇਕ ਕਲਾਕਾਰ ਦੀਆਂ ਆਵਾਜ਼ਾਂ ਉਹਨਾਂ ਨੇ ਕੱਢੀਆਂ ਸੀ। ਅਤੇ ਹੁਣ ਆਪਾਂ ਫਟਾਫਟ ਤੁਹਾਡੀਆਂ ਕਾਲਾਂ ਲੈਣੀ ਸ਼ੁਰੂ ਕਰਦੇ ਜੀ, ਬਹੁਤ ਸਾਰੀਆਂ ਕਾਲਾਂ ਆਈਆਂ ਹੋਣੀਆਂ, ਅਤੇ ਤੁਸੀਂ ਕੋਈ ਵੀ ਆਪਣੇ ਵਿਚਾਰ ਪੇਸ਼ ਕਰਨੇ ਚਾਹੁੰਦੇ, ਜਿਹੜੇ ਕੋਈ ਵੀ ਕਰ ਸਕਦੇ ਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ। ਬਰਵਿੰਦਰ ਜੀ ਬਹੁਤ ਵਧੀਆ, ਤੁਸੀਂ ਸੁਣਾਓ। ਅੱਜ ਸਰਦੂਲ ਭਾਜੀ ਦੀਆਂ ਗੱਲਾਂ ਬਾਤਾਂ ਹੋ ਰਹੀਆਂ। ਹਾਂਜੀ, ਮੈਂ ਕਹੀ ਯਾਦ ਕਰੀਏ, ਬਹੁਤ ਵਧੀਆ ਗਾਇਕ, ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਕਮੇਡੀਅਨ, ਬਹੁਤ ਵਧੀਆ ਮਮਿਕਰੀ, ਬਹੁਤ ਵਧੀਆ। ਹਾਂ, ਬੇਟਿਆਂ ਨੇ ਕੋਈ ਗਾਣੇ ਗੁਣੇ ਨਹੀਂ ਕੱਢੇ ਹੈ? ਹਾਂਜੀ, ਨਹੀਂ, ਉਹਨਾਂ ਨੇ ਨਿਊ ਮਿਊਜ਼ਿਕ ਵਗੈਰਾ ਕਰਦੇ ਨੇ, ਗਾਣੇ ਨਹੀਂ ਮੇਰੇ ਖਿਆਲ ਉਹਨਾਂ ਕੋਲ ਕੱਢੇ। ਹਾਂ, ਗਾਣੇ ਨਹੀਂ ਹੈ ਨਾ, ਮਿਊਜ਼ਿਕ ਕਰਦੇ ਹੋ ਮੇਰੇ। ਹਾਂਜੀ, ਨੂਰੀ ਕਿੱਦਾਂ ਹੁਣ, ਠੀਕ ਹੋਈ ਸਿਹਤ ਸੂਤ? ਹਾਂਜੀ, ਠੀਕ ਹੈ, ਪਹਿਲਾਂ ਤਾਂ ਬਹੁਤ ਅਪਸੈਟ ਰਿਹਾ ਕੰਮ। ਹਾਂ, ਬਹੁਤ ਅਪਸੈਟ, ਹੁਣ ਕਾਫੀ ਠੀਕ ਹੈ ਹੁਣ ਤਾਂ। ਚਲੋ, ਬਹੁਤ ਚੰਗੀ ਗੱਲ ਹੈ। ਹਾਂ, ਗਾਣਾ ਬਹੁਤ ਸੋਹਣਾ ਲਾਇਆ ਸੀ ਤੁਸੀਂ, ਦੇਖਿਆ? ਹਾਂਜੀ ਹਾਂਜੀ, ਰੋਡਵੇਜ਼ ਦੀ ਲਾਰੀ, ਅਤੇ ਹੁਣ ਹੈਗੇ ਇੱਕ ਦੋ ਗਾਣੇ ਹੋਰ, ਟਾਈਮ ਮਿਲਿਆ ਤਾਂ ਜ਼ਰੂਰ ਨਾਲ ਨਾਲ ਦਿਖਾਵਾਂਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਰਹੋ ਜੀ। ਸਰਦਾਰ ਗੁਰਦੀਪ ਸਿੰਘ ਜੀ, ਸੰਦਰ ਸਾਹਿਬ। ਹਾਂਜੀ, ਜਗੀ ਸਾਹਿਬ, ਸਰਦੂਲ ਸਿਕੰਦਰ ਨੂੰ ਮੈਂ ਦੇਖਿਆ ਤਾਂ ਨਹੀਂ, ਨਾ ਕਦੀ ਮਿਲਿਆ, ਪਰ ਮੈਂ ਉਹਨਾਂ ਦੇ ਗਾਣੇ ਜ਼ਰੂਰ ਸੁਣੇ ਆ, ਵਧੀਆ ਗਾਣੇ। ਅੱਛਾ, ਮਿਲੇ ਨਹੀਂ ਕਦੇ? ਨਹੀਂ ਜੀ, ਕਦੇ ਮੌਕਾ ਨਹੀਂ। ਤਾਂ ਜੀ, ਗੱਲ ਇੰਨੀ ਕੁ ਜ਼ਿਆਦਾ ਗੱਲ ਆਉਂਦੀ ਸੀ, ਇੰਨੇ ਕੁ ਜ਼ਿਆਦਾ ਹਾਜ਼ਰ ਜਵਾਬ ਸੀਗੇ ਨਾ, ਹੋਏ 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 ਹੋਏ, ਬਹੁਤ ਜ਼ਿਆਦਾ। ਉਹ ਅਸੀਂ ਟੀਵੀ ਤੇ ਸੁਣਿਆ ਉਹਨਾਂ ਦਾ ਹਾਜ਼ਰ ਜਵਾਬੀ, ਉਹ ਸਾਰੀ ਸੁਣੀ ਹੈ। ਹਾਂਜੀ, ਬਾਕੀ ਤੁਸੀਂ ਕੋਈ ਆਪਣਾ, ਜੇ ਮੈਂ ਕਵਿਤਾ ਬੋਲਦਾ ਹੁੰਦਾ ਬਿਲਕੁਲ ਕੋਸ਼ਿਸ਼ ਕਰਦਾ ਹੁੰਦਾ, ਜੇ ਮੈਂ ਜਿਹੜੀ ਵੀ ਕਵਿਤਾ ਲਿਖਾਂ ਉਹਦੇ 'ਚ ਕੋਈ ਨਾ ਕੋਈ ਮੈਸੇਜ ਜਾਵੇ। ਜੀ ਜੀ, ਜ਼ਰੂਰ, ਮਿਹਰਬਾਨੀ, ਜ਼ਰੂਰ ਜੀ। ਅੱਜ ਦੀ ਕਵਿਤਾ ਦਾ ਨਾਂ ਹੈ ਸਭ ਠੀਕ ਹੈ। ਅੱਛਾ ਜੀ। ਇੱਕ ਦਿਨ ਮੇਰਾ ਦੋਸਤ ਆਇਆ, ਉਸਨੇ ਭਰੇ ਜਿਹੇ ਗਲੇ ਨਾਲ ਰੋ ਰੋ ਕੇ ਆਪਣਾ ਹਾਲ ਸੁਣਾਇਆ। ਕੀ ਦੱਸਾਂ ਯਾਰ, ਮੇਰੀ ਘਰ ਵਾਲੀ ਹਰ ਵੇਲੇ ਮੇਰੇ ਨਾਲ ਝਗੜਾ ਕਰਦੀ ਰਹਿੰਦੀ ਏ। ਮੈਂ ਉਸਨੂੰ ਪੁੱਛਿਆ ਉਸਦਾ ਸੁਭਾਅ ਕਿਵੇਂ ਦਾ ਏ ਅਤੇ ਉਸਦੀ ਸੋਚ ਕਿਵੇਂ ਦੀ ਏ। ਬੋਲਿਆ, ਬਿਲਕੁਲ ਬੇਕਾਰ, ਘਟੀਆ ਦਿਮਾਗ ਤੇ ਸਾਰਾ ਦਿਨ ਟਾਂ ਟਾਂ ਕਰਦੀ ਰਹਿੰਦੀ ਏ। ਅੱਛਾ, ਫੇਰ ਮੈਂ ਪੁੱਛਿਆ ਤੇਰੀ ਗੁਆਂਢਣ ਕਿਵੇਂ ਦੀ ਏ। ਅੱਛਾ, ਵਾਹ ਜੀ ਵਾਹ। ਆਖਣ ਲੱਗਾ ਉਹਦੇ ਕੀ ਕਹਿਣੇ, ਸੂਰਤ ਤੇ ਸੀਰਤ ਵਾਧੂ ਤੇ ਬੜੀ ਸ਼ਾਂਤ ਸੁਭਾਅ ਦੀ ਏ। ਮੈਂ ਆਪਣੀ ਘਰਵਾਲੀ ਤੋਂ ਬਹੁਤ ਦੁਖੀ ਆ, ਮੇਰੇ ਯਾਰਾ ਮੈਨੂੰ ਕੋਈ ਇਸਦਾ ਹੱਲ ਦੱਸ ਦੇ। ਮੈਂ ਉਸਨੂੰ ਆਖਿਆ ਅਗਲੇ ਹਫਤੇ ਇਸੀ ਦਿਨ ਆ ਜਾਵੀ, ਮੈਂ ਤੈਨੂੰ ਇਸਦਾ ਹੱਲ ਦੱਸ ਦਿਆਂਗਾ। ਦੋ ਕੁ ਦਿਨਾਂ ਬਾਅਦ ਮੈਨੂੰ ਉਸਦਾ ਗੁਆਂਢੀ ਮਿਲਿਆ। ਮੈਂ ਉਸਨੂੰ ਪੁੱਛਿਆ ਤੇਰੀ ਪਤਨੀ ਕੈਸੀ ਹੈ, ਉਸਦਾ ਵੀ ਉਹੀ ਜਵਾਬ ਸੀ, ਬੇਕਾਰ, ਸਾਰਾ ਦਿਨ ਟਾਂ ਟਾਂ ਕਰਦੀ ਰਹਿੰਦੀ ਏ ਤੇ ਗੁਆਂਢੀ ਵੀ ਕਿਵੇਂ ਦੀ ਏ। ਆਖਣ ਲੱਗਾ ਬੜੇ ਹੀ ਨਿੱਘੇ ਸੁਭਾਅ ਦੀ ਤੇ ਉਸਦੀ ਬੋਲੀ ਵੀ ਬਹੁਤ ਮਿੱਠੀ ਏ। ਵਾਹ ਜੀ ਵਾਹ, ਮੈਨੂੰ ਸਮਝ ਆ ਗਈ ਜੱਗੀ ਸਾਹਿਬ, ਝਗੜੇ ਦਾ ਕਾਰਨ ਪਤਨੀ ਨਹੀਂ, ਖੋਪੜਾ ਏ। ਖੋਪੜਾ, ਬਿਲਕੁਲ ਬਿਲਕੁਲ। ਥਾਲੀ ਚ ਪਿਆ ਲੱਡੂ ਸਭ ਨੂੰ ਵਧੀਆ ਲੱਗਦਾ ਏ,
ਪੁੱਤਾ ਆਪਣੇ ਖੋਪੜੇ ਨੂੰ ਸਹੀ ਕਰ, ਤੇਰੇ ਖੋਪੜੇ ਤੇ ਗਲਤੀ ਏ, ਪਤਨੀ ਨੂੰ ਸੁਧਾਰਨਾ ਛੱਡ ਕੇ ਆਪਣੇ ਆਪ ਨੂੰ ਸੁਧਾਰ ਜੀ। 35 ਸਾਲ ਹੋ ਗਏ ਔਰਤ ਆਦਮੀ ਨੂੰ ਔਰ ਆਦਮੀ ਔਰਤ ਨੂੰ ਸਮਝਾਉਂਦਾ ਰਿਹਾ ਜੀ, ਕੋਈ ਵੀ ਸਫਲ ਨਾ ਹੋ ਸਕਿਆ, ਫਿਰ ਕਮੀ ਕਿੱਥੇ ਰਹੀ? ਭਾਨੇ ਵਾਲਿਆ ਗੁਰਦੀਪ ਸਿੰਘ ਸੰਧਰਾ, ਇੱਕ ਦੂਜੇ ਨੂੰ ਸੁਧਾਰਨ ਦੀ ਬਜਾਏ ਜੇ ਦੋਵਾਂ ਨੇ ਆਪਣੇ ਆਪ ਨੂੰ ਸੁਧਾਰ ਲਿਆ ਹੁੰਦਾ ਤਾਂ ਸਭ ਠੀਕ ਹੈ, ਸਭ ਠੀਕ ਹੈ। ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਸੁੰਦਰ ਸਾਹਿਬ ਹੁੰਦਾ ਵੀ ਇਹ ਐਵੇਂ ਹੀ ਹੈ, ਲੜਾਈ ਦੇ ਕਈ ਕਾਰਨ ਕਿ ਮੰਨ ਲਓ ਕਰਤੀ ਤਾਰੀਫ ਕਰਤੀ ਕਿਸੇ ਹੋਰ ਦੀ, ਜਾਂ ਗੁਆਂਢੀ ਦੀ, ਗੁਆਂਢੀ ਦੀ ਤਾਰੀਫ ਕਰਤੀ ਕਿਸੇ ਨੇ ਕਰਤੀ, ਤਾਂ ਉਦੋਂ ਬਾਅਦ ਸਿਆਪਾ ਸ਼ੁਰੂ ਹੋ ਜਾਂਦਾ। ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ ਕਵਿਤਾ ਸੀ, ਬਹੁਤ ਵਧੀਆ ਬਿਆਨ, ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਰਦਾਰ ਮਨਜੀਤ ਸਿੰਘ ਸਵਾਗਤ ਜੀ। ਡੀਜ਼ਲ ਪੈਟਰੋਲ ਇੰਨਾ ਮਹਿੰਗਾ ਹੋ ਗਿਆ, ਉਤੋਂ ਉਹ ਨੀ ਕੀਤਾ ਲੇਡੀਆਂ ਦੀਆਂ ਟੈਟਾਂ ਫ੍ਰੀ, ਤੇ ਹੁਣ ਕਿਹੜੀਆਂ ਉਹ ਸਵਾਰੀਆਂ ਨੂੰ ਕਿੱਦਾਂ ਘੁਮਾਉਣਗੇ? ਹਾਲਤ ਤਾਂ ਪਹਿਲਾਂ ਹੀ ਬਹੁਤ ਮਾੜੀ, ਸਰਕਾਰੀ ਬੱਸਾਂ ਹੀ ਤਾਂ ਪਹਿਲਾਂ ਹੀ ਆਪਾਂ ਹਾਲਤ ਦੇਖਦੇ ਹਾਂ, ਪ੍ਰਾਈਵੇਟ ਬੱਸਾਂ ਜਦੋਂ ਦੀਆਂ ਆਈਆਂ ਸਰਕਾਰੀ ਬੱਸਾਂ ਦਾ ਕਚੂੰਬਰ ਕੱਢਤਾ ਇਹਨਾਂ ਨੇ, ਇੱਕ ਬੱਸ ਅੱਗੇ ਸਰਕਾਰੀ ਪ੍ਰਾਈਵੇਟ ਅਤੇ ਇੱਕ ਪਿੱਛੇ ਸਰਕਾਰੀ ਬੱਸ, ਵਿਚਾਰੀ ਵਿਚਾਰੇ ਬਰਗਰ ਦੀ ਟਿੱਕੀ ਬਣੀ ਹੁੰਦੀ ਹੈ। ਹਾਂਜੀ ਹਾਂਜੀ, ਉਹ ਹੁਣ ਸਰਕਾਰੀ ਬੱਸਾਂ ਬਣਾਈਆਂ ਫ੍ਰੀ ਟਿਕਟਾਂ, ਚੜ੍ਹਨਾ ਕੀ ਹੈ? ਇੰਨੀ ਗਰਮੀ ਹੋਣੀ ਆ, ਉਹਨਾਂ ਦਾ ਸਭ ਖੁੱਲੇ ਹੋਣੇ ਆ, ਸਾਰੀਆਂ ਖੁੱਲੀਆਂ ਹੋਣੀਆਂ, ਪ੍ਰਾਈਵੇਟ ਬੱਸ ਤੇ ਜਾਣ ਕੇ ਐਵੇਂ ਲੋਕ ਦਿਖਾਵਾ ਆਵੇਗੇ, ਤੁਹਾਨੂੰ ਫ੍ਰੀ ਕਰ ਦਿੱਤਾ। ਬਿਲਕੁਲ ਬਿਲਕੁਲ, ਆਪਣੀਆਂ ਬੱਸਾਂ ਫ੍ਰੀ ਕਰਨਾ ਜਿਹੜੀਆਂ ਲੀਡਰਾਂ ਦੀਆਂ, ਫ੍ਰੀ ਉੱਤੇ ਕੀ ਹੁੰਦਾ? ਇਹ ਤਾਂ ਸਿਰਫ ਪੋਲਿਟਿਕਸ ਚੱਲਦੀ ਆ ਆਪਣੇ ਪੰਜਾਬ ਚ, ਉੱਥੇ ਮੇਰਾ ਖਿਆਲ ਨੀ ਕੋਈ ਬਦਲੂਗਾ, ਪਤਾ ਨੀ ਅਗਲੀ ਜਨਰੇਸ਼ਨ ਕੋਈ ਦੇਖ ਲਓ ਵੀ ਸਾਡੇ ਲਾਵਾਂਗੇ ਦੇਖਾਂਗੇ, ਉੱਥੋਂ ਵੀ ਕੀ ਬਦਲ ਜੂਗਾ ਆਪਣੇ ਪੰਜਾਬ ਚ। ਦੇਖੋ ਜੀ, ਕੋਈ ਲੱਗਦਾ ਹੀ ਨਹੀਂ ਅਸਾਰ ਕੋਈ ਬੰਦਾ ਇਹੋ ਜਿਹਾ ਜਿਹੜਾ ਪੰਜਾਬ ਦਾ ਸੋਚਦਾ ਹੋਵੇ, ਜਾਂ ਤਾਂ ਨੋਨ ਪੋਲੀਟੀਕਲ ਬੰਦਾ ਕੋਈ ਮੁੱਖ ਮੰਤਰੀ ਬਣੇ, ਅਤੇ ਉਹਨੂੰ ਉੱਦਾਂ ਨਹੀਂ ਜੀਣ ਦੇਣਾ ਉਹਨੇ। ਹਾਂਜੀ, ਹੈਗਾ ਤਾਂ ਬਹੁਤ ਬਹੁਤ ਕੁਛ ਆ ਪੰਜਾਬ, ਜੇ ਹੈ ਨਾ ਕੋਈ ਬੰਦਾ ਸਹੀ ਆ ਜਾਵੇ, ਉੱਥੇ ਦੀ ਹਾਲਾਤ ਜਿਹੜੀ ਆਪਣੇ ਹੈ ਨਾ ਬਹੁਤ ਸੋਹਣੇ ਹਾਲਾਤ ਸੁਧਰ ਸਕਦੇ ਆ, ਬਾਹਰੋਂ ਬਹੁਤ ਸਪੋਰਟ ਹੈ, ਨਾਲੇ ਬੰਦੇ ਬਾਹਰ ਆ, ਪਰ ਪ੍ਰੋਬਲਮ ਉੱਥੇ ਕਦੇ ਪੇਸ਼ ਹੀ ਨਹੀਂ ਜਾਂਦੀ, ਉੱਥੇ ਨਾ ਕੋਈ ਜਾਂ ਕਾਨੂੰਨ ਹੀ ਨਹੀਂ ਜਾਂ ਕੁਛ ਨਹੀਂ, ਜਾਂ ਜੇ ਕੋਈ ਬਾਹਰ ਬੰਦਾ ਇਨਵੈਸਟਮੈਂਟ ਵੀ ਕਰਨਾ ਚਾਹੁੰਦਾ ਉਹਦੇ ਲਈ ਕੋਈ ਸਹੂਲਤਾਂ ਨਹੀਂ, ਅਤੇ ਕੀ ਉੱਥੇ ਕਰੂਗਾ? ਬਿਲਕੁਲ ਜੀ ਬਿਲਕੁਲ ਬਿਲਕੁਲ, ਚਲੋ ਜੀ ਮਿਹਰਬਾਨੀ, ਕਾਲ ਕਰ ਲਿਓ ਸਾਡੀ। ਓਕੇ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਰਦਾਰ ਸੁਰਿੰਦਰ ਸਿੰਘ ਜੀ। ਜੀ ਸਰਦਾਰ ਸੁਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਹਾਂ ਜੀ ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ਼੍ਰੀ ਅਕਾਲ ਜੀ। ਜੀ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ, ਕੀ ਹਾਲ ਚਾਲ ਹੈ ਜੀ? ਬਸ ਕਰਦੀ ਕਲਾ ਜੀ, ਵਾਹਿਗੁਰੂ ਪਰਮਾਤਮਾ ਦੀ ਮਿਹਰ ਆ ਜੀ। ਜੀ, ਅੱਜ ਫਿਰ ਹਲੂਸਗੜ੍ਹ ਦੀ ਗੱਲ ਕਰ ਰਹੇ ਹਾਂ। ਹਾਂਜੀ ਹਾਂਜੀ, ਮੈਂ ਕਿਹਾ ਉਹਨਾਂ ਨੂੰ ਕਰੀਏ ਯਾਦ, ਕਰਦੇ ਰਹਿਣਾ ਚਾਹੀਦਾ, ਬਹੁਤ ਵਧੀਆ ਸਾਰਾ ਕੁਛ ਹੀ ਚਲੋ ਪਰਮਾਤਮਾ ਲੈ ਗਏ ਉੱਦਾਂ। 60 ਸਾਲ ਸੀ ਉਮਰ, 1900 ਜੀ ਸਵਾਸਾਂ ਦੀ ਪੂੰਜੀ ਹੈ, ਇੱਥੇ ਉਮਰ ਅਮਰ ਨੂੰ ਕੌਣ ਪੁੱਛਦਾ ਜੀ, ਜਦੋਂ ਟਾਈਮ ਆ ਜਾਂਦਾ ਫਿਰ ਚਾਹੇ ਸਵਾਸ ਪੂਰੇ ਹੋ ਜਾਂਦੇ ਪਰਮਾਤਮਾ ਖਿੱਚ ਲੈਂਦਾ ਫਿਰ। ਹਾਂਜੀ, 15 ਜਨਵਰੀ 1961 ਨੂੰ ਹੋਇਆ ਸੀ ਬਰਥ। ਠੀਕ ਹੈ ਜੀ, 60 ਸਾਲ ਹੀ ਬਣੀ, ਫਰਵਰੀ 'ਚ ਡੈਥ ਹੋ ਗਈ 21 'ਚ। ਬਸ ਕੀ ਦੇਖ ਲਓ, ਇੱਥੇ ਸਭ ਕੋ ਲੁੱਟ ਕਰਕੇ ਵੀ 95-94 ਸਾਲਾਂ ਤੁਰੇ ਫਿਰਦੇ ਆ, ਕਈ ਵਿਚਾਰੇ ਚੰਗੇ ਭਲੇ ਤੁਰੇ ਜਾਂਦੇ ਆ। ਹਾਂਜੀ ਇਹੀ ਆ ਜੀ, ਹਾਂਜੀ ਦੇਖੋ ਦੇਖੋ ਰੱਬ ਦੇ ਰੰਗ ਕੀ ਆ। ਹਾਂ ਇਹੀ ਆ, ਤੇ ਬਾਕੀ ਬਾਹਰ ਹੁਣ ਜਾਂਦੇ ਹੋਣੇ, ਬਾਹਰ ਅੰਦਰ ਮਾਹੌਲ ਠੀਕ ਹੈ ਸਾਰਾ? ਮਾਹੌਲ ਠੀਕ ਹੈ, ਹਾਂ ਜੀ ਬਾਹਰ ਅੰਦਰ ਆਪਾਂ ਤਾਂ ਪਹਿਲਾਂ ਵੀ ਨਹੀਂ ਹਟੇ ਬਾਹਲਾ ਜਾਣਾ, ਨਾ ਮਾਸਕ ਹੀ ਲਾਇਆ, ਠੀਕ ਠਾਕ ਰਹਿ ਗਿਆ ਕੰਮ ਜੀ। ਹਾਂ ਚਲੋ ਮਾਸਕ ਤਾਂ ਹੁਣ ਤਾਂ ਇਹਨਾਂ ਨੇ ਕਹਿੰਦੇ ਵੀ ਲਾਉਣਾ ਲਾ ਲਓ, ਨਹੀਂ ਲਾਉਣਾ ਤੁਹਾਡੀ ਮਰਜ਼ੀ, ਜੇ ਵੈਕਸੀਨ ਲੱਗ ਗਈ ਤਾਂ ਫਿਰ ਨਹੀਂ ਬਾਹਲਾ ਕਹਿੰਦੇ। ਹਾਂਜੀ ਹਾਂਜੀ, ਉਹ ਲੱਗ ਗਈ ਸੀ। ਹਾਂਜੀ ਤਾਂ ਅਤੇ ਕੱਲ੍ਹ ਸੀਗਾ ਤੁਹਾਡੇ ਦੇਸ਼ ਦਾ ਆਜ਼ਾਦੀ ਡੇ ਮੇਰੇ ਖਿਆਲ। ਹਾਂਜੀ ਹਾਂਜੀ, ਆਪਣੇ ਕੱਲ੍ਹ 4 ਜੁਲਾਈ। ਅੱਛਾ, ਇੱਥੇ ਜਿੱਦਾਂ ਹੁਣ ਆਪਾਂ ਜਦੋਂ ਆਉਣੇ ਬਾਹਰਲੇ ਮੁਲਕਾਂ ਵਾਲੇ, ਜਿਹੜਾ ਪਹਿਲਾਂ ਆਉਂਦਾ ਉਹਨੂੰ ਬਹੁਤ ਢੁੰਡਰ ਕਟਾਉਣਾ ਪੈਂਦਾ ਇੱਥੇ ਆ ਕੇ ਜੀ। ਅੱਛਾ ਜੀ, ਜਦੋਂ ਭੈਣ ਭਰਾ ਮੰਗਾਉਣੇ, ਮਾਂ ਪਿਓ ਮੰਗਾਉਣੇ, ਮਗਰੋਂ ਵਿਚਾਰੇ ਸਾਰੀ ਜ਼ਿੰਦਗੀ ਲੰਘ ਜਾਂਦੀ, ਉਹ ਮਗਰਲੇ ਆ ਕੇ ਫਿਰ ਤਾਂ ਨੂੰ ਥੁੱਕਦੇ ਆ ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ, ਹੈਂ ਉਹਨੂੰ ਵਿਚਾਰੇ ਨੂੰ, ਉਹਦੇ ਬਾਰੇ ਚਾਰ ਲੈਣਾ ਮੈਂ ਸੁਣਾਵਾਂ ਜੀ। ਜ਼ਰੂਰ ਜੀ ਜ਼ਰੂਰ।
ਕਹਿੰਦੇ ਜਿਹੜਾ ਪਹਿਲਾਂ ਅਮਰੀਕਾ ਤੜਾਉਂਦਾ ਉਹ ਬਹੁਤੇ ਹੱਡ ਤੜਾਉਂਦਾ, ਜਿਹੜਾ ਪਹਿਲਾਂ ਅਮਰੀਕਾ ਉਹ ਬਹੁਤੇ ਹੱਡ ਤੜਾਉਂਦਾ, ਬਲੀ ਦਾ ਬੱਕਰਾ ਉਹ ਬਣਦਾ, ਉਹ ਬਹੁਤੀਆਂ ਠੋਕਰਾਂ ਖਾਂਦਾ, ਉਹ ਹਰਾਸ ਥਾਂ ਥਾਂ ਹੁੰਦਾ, ਉਹ ਦਰਕਾਰਿਆ ਮੁੜ ਮੁੜ ਜਾਂਦਾ, ਜਿਹੜਾ ਪਹਿਲਾਂ ਅਮਰੀਕਾ ਆਉਂਦਾ, ਆਪਣੇ ਆਪ ਨੂੰ ਗਾਲ ਕੇ ਸਭ ਲਈ ਕੁੱਝ ਨਾ ਕੁੱਝ ਬਣਾਉਂਦਾ, ਕਰਕੇ ਕਈ ਕਿਰਸਾਂ ਬਿਰਸਾਂ ਸਭ ਲਈ ਥੋੜਾ ਬਹੁਤ ਬਚਾਉਂਦਾ, ਜਦ ਸਾਰੇ ਆਉਂਦੇ ਇੱਥੇ ਉਹਨਾਂ ਨੂੰ ਉੱਕਾ ਨਾ ਪਾਉਂਦਾ, ਜਿਹੜਾ ਪਹਿਲਾਂ ਅਮਰੀਕਾ ਆਉਂਦਾ ਜੀ। ਜੀ ਬਿਲਕੁਲ, ਪਿੱਛੋਂ ਸਭ ਚੌਧਰੀ ਬਣਦੇ, ਪਿੱਛੋਂ ਆਏ ਸਭ ਚੌਧਰੀ ਬਣਦੇ, ਜਿੱਦਾਂ ਹੁਣ ਬਜ਼ੁਰਗਾਂ ਨੇ ਗੁਰਦੁਆਰੇ ਬਣਾਏ ਤੇ ਆ ਕੇ ਨਵਿਆਂ ਨੇ ਸਾਂਭ ਲਿਓ, ਵਿਚਾਰੇ ਕੱਢ ਕੇ ਬਾਹਰ ਮਾਰੇ ਜਿੰਨੇ ਸੀਗੇ ਬਣਾਉਣ ਵਾਲੇ। ਹਾਂਜੀ ਹਾਂਜੀ, ਸਾਰੇ ਇਹ ਹਾਲ। ਹਾਂਜੀ, ਪਿੱਛੋਂ ਆਏ ਸਭ ਚੌਧਰੀ ਬਣਦੇ, ਇੱਕ ਉਹ ਮਜ਼ਦੂਰ ਕਹਾਉਂਦਾ, ਪਿੱਛੋਂ ਆਇਆ ਦੇ ਪੱਠੇ ਫਰਕਣ, ਉਹਦਾ ਹੱਡ ਹੱਡ ਕੀਸਾਂ ਪਾਉਂਦਾ, ਸੈੱਟ ਦਾ ਘਾਟਾ ਸਹਿ ਨਹੀਂ ਸਕਦਾ, ਸੈਂਟ ਦਾ ਘਾਟਾ ਸਹਿ ਨਹੀਂ ਸਕਦਾ, ਪਿੱਛੋਂ ਆਇਆ ਡਾਲਰ ਉਡਾਉਂਦਾ, ਸਮਾਂ ਬੜਾ ਬਲਵਾਨ ਹੈ ਸਭ ਤੋਂ, ਇਹ ਸਭ ਫਰਕ ਹੈ ਪਾਉਂਦਾ, ਸਮਾਂ ਬੜਾ ਬਲਵਾਨ ਹੈ ਸਭ ਤੋਂ, ਇਹੋ ਸਭ ਫਰਕ ਹੈ ਪਾਉਂਦਾ, ਜਿਹੜਾ ਪਹਿਲਾਂ ਅਮਰੀਕਾ ਆਉਂਦਾ ਉਹੀ ਇੱਥੇ ਹੱਡ ਬਣਾਉਂਦਾ ਆ ਕੇ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਬਹੁਤ ਵਧੀਆ ਜੀ, ਸੁਰਿੰਦਰ ਸਿੰਘ ਜੀ, ਧੰਨਵਾਦ ਤੁਹਾਡਾ। ਧੰਨਵਾਦ ਜੀ। ਜੀ ਧੰਨਵਾਦ ਜੀ, ਬਹੁਤ ਮਿਹਰਬਾਨੀ। ਵਾਕਿਆ ਹੀ ਗੱਲ ਸਹੀ ਆ ਕਿ ਜਿਹੜਾ ਪਹਿਲਾਂ, ਉੱਦਾਂ ਵੀ ਦੇਖ ਲਈਏ ਜੀ ਅਸੀਂ, ਪਰ ਪਿੰਡਾਂ ਦੀ ਵੀ ਹਮੇਸ਼ਾ ਗੱਲ ਕਰੀਦੀ ਆ ਕਿ ਪਿੰਡਾਂ ਦੇ ਵਿੱਚ ਵੀ ਜਿਹੜੀ ਇੱਕ ਪੀੜ੍ਹੀ ਹੈਗੀ ਆ ਬਹੁਤ ਜ਼ਿਆਦਾ ਮਿਹਨਤ ਕਰਕੇ ਸਟੇਬਲ ਹੁੰਦੀ ਹੈ, ਦੂਜੀ ਪੀੜ੍ਹੀ ਆ ਕੇ ਕਮਾਉਂਦੀ ਹੈ, ਅਤੇ ਤੀਜੀ ਪੀੜ੍ਹੀ ਜਿਹੜੀ ਆ ਉਹਨਾਂ ਨੂੰ ਬੜਾ ਪਤਾ ਨਹੀਂ ਹੁੰਦਾ ਵੀ ਕਿੰਨੀ ਕੁ ਮਿਹਨਤ ਕੀਤੀ ਹੈ, ਅਤੇ ਉਹ ਕਈ ਵਾਰੀ ਉਡਾਉਂਦੀ ਵੀ ਆ, ਕਈ ਵਾਰੀ ਸਾਹਮਣੇ ਵਾਲੇ ਹੁੰਦੇ, ਕਈ ਵਾਰੀ ਉਡਾਉਂਦੀ ਵੀ ਹੈ। ਸੋ ਅਸੀਂ ਗੱਲ ਸਰਦੂਰ ਸਿਕੰਦਰ ਸਾਹਿਬ ਦੀ ਕਰ ਰਹੇ ਹਾਂ, ਤੁਸੀਂ ਵੀ ਕਾਲ ਕਰਕੇ ਕੋਈ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਦੋ ਸ਼ਬਦ ਸਰਦੂਰ ਸਿਕੰਦਰ ਜੀ ਬਾਰੇ, ਜਾਂ ਅਸੀਂ ਵੈਸੇ ਹੀ ਕੋਈ ਗੱਲ ਕਰਨੀ ਚਾਹੁੰਦੇ ਹਾਂ, ਪੰਜਾਬ ਦੀ ਗੱਲ ਕਰਨੀ ਚਾਹੁੰਦੇ, ਪੰਜਾਬੀ ਦੀ ਗੱਲ ਕਰਨੀ ਚਾਹੁੰਦੇ, ਪੰਜਾਬੀਅਤ ਦੀ ਗੱਲ ਕਰਨੀ ਚਾਹੁੰਦੇ ਹਾਂ, ਤਾਂ ਉਹ ਆਪਾਂ ਕਰ ਸਕਦੇ ਹੁੰਦੇ ਅੱਜ ਦੇ ਦਿਨ। ਅਤੇ ਨਾਲ ਦੀ ਨਾਲ ਗੀਤ, ਅੱਜ ਅਗਲਾ ਬਹੁਤ ਹੀ ਵਧੀਆ ਗੀਤ ਆ, ਮੈਂ ਤਾਂ ਇਉਂ ਕਹਿੰਦਾ ਹੁੰਦਾ ਵੀ ਚਰਨਜੀਤ ਅਹੂਜਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ। ਬੇਸ਼ੱਕ ਸਰਦੂਲ ਸਿਕੰਦਰ ਗਾਉਂਦੇ ਬਹੁਤ ਵਧੀਆ ਸੀ, ਪਰ ਚਰਨਜੀਤ ਅਹੂਜਾ ਸਾਹਿਬ ਨੇ ਜਿੰਨੇ ਵੀ ਗਾਇਕ ਕਲਾਕਾਰਾਂ ਨੂੰ ਪੇਸ਼ ਕੀਤਾ ਅਤੇ ਉਹ ਸਾਰੇ ਸੁਪਰ ਡੁਪਰ ਹਿੱਟ ਕਰਕੇ ਤਾਂ ਫੇਰ ਹੀ ਛੱਡੇ ਆ। ਸੋ ਉਹਨਾਂ ਦਾ ਸੰਗੀਤ ਇੱਕ ਵੱਖਰੀ ਤਰ੍ਹਾਂ ਦਾ ਸੰਗੀਤ ਹੁੰਦਾ, ਔਰ ਅੱਜ ਕੱਲ੍ਹ ਤਾਂ ਗੀਤ ਦੇ ਬੋਲਾਂ ਦੀ ਸਮਝ ਨਹੀਂ ਆਉਂਦੀ, ਪਰ ਉਹਨਾਂ ਦੇ ਸੰਗੀਤ ਦਾ ਇਕੱਲਾ ਇਕੱਲਾ ਪੀਸ ਦੂਰੋਂ ਸੁਣ ਪੈਂਦਾ, ਪੀਸ ਸੁਣ ਕੇ ਜਿਹੜਾ ਮਿਊਜ਼ਿਕ ਦਾ ਪੀਸ ਹੁੰਦਾ ਉਹ ਸੁਣ ਕੇ ਪਤਾ ਲੱਗ ਜਾਂਦਾ ਵੀ ਇਹ 'ਚ ਮਿਊਜ਼ਿਕ ਚਰਨਜੀਤ ਅਹੂਜਾ ਸਾਹਿਬ ਦਾ, ਹੋਰ ਕਿਸੇ ਦਾ ਇਹ ਨਹੀਂ ਪਤਾ ਲੱਗਦਾ। ਸੋ ਸਰਦੂਲ ਸਿਕੰਦਰ ਦਾ ਵੀ ਅਹੂਜਾ ਸਾਹਿਬ ਨੇ ਕੀਤੇ ਗੀਤ ਬਹੁਤ ਸਾਰੇ ਕਲਾਕਾਰਾਂ ਦੇ ਵੈਸੇ ਵੀ ਕੀਤੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ, ਕੌਣ ਸਾਹਿਬ ਬੋਲੇ? ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮਾਸਟਰ ਸੁਰਜੀਤ ਸਿੰਘ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਮਾਸਟਰ ਠੀਕ ਠਾਕ ਹੋ? ਹਾਂਜੀ ਠੀਕ ਠਾਕ ਆ ਜੀ। ਜੀ ਕੀ ਸਾਂਝਾ ਕਰਨਾ ਚਾਹੁੰਦੇ ਸਾਡੇ ਦਰਸ਼ਕਾਂ ਨਾਲ ਜੀ ਅੱਜ? ਹਾਂ ਬਸ, ਇੱਕ ਤਾਂ ਮੈਂ ਸਰਦੂਲ ਸਿਕੰਦਰ ਦੇ ਗਏ ਬਾਰੇ ਥੋੜੇ ਜਿਹੇ ਦੋ ਲਾਈਨਾਂ ਕਹਿਣੀਆਂ, ਬਾਕੀ ਇੱਕ ਮੈਂ ਅਖਲਾਕ ਤੇ ਥੋੜੀ ਕਵਿਤਾ ਲਿਖੀ ਆ ਜੀ, ਉਹ ਮੈਂ ਉਹਦੇ ਅੰਤਰਾ ਸੁਣਾਉਂਗਾ। ਕੀ ਪਤਾ ਸੀ ਤੇਰਾ ਸਫ਼ਰ ਖਤਮ ਹੋ ਜਾਏਗਾ ਜੀ, ਦਿਲ ਦੀ ਸਿਦਰਤ ਹੈ ਇਹ ਔਰ ਕੋਈ ਗਮ ਲੈ ਕੇ ਆਏਗਾ ਜੀ, ਜ਼ਿੰਦਗੀ ਮੇਰੇ ਰਾਸ ਨਾ ਆਈ ਉਸਨੇ ਤਾਂ ਕੀਤੀ ਸਦਾ ਹੀ ਬੇਵਫਾਈ ਜੀ। ਸੋ ਇਸ ਤਰ੍ਹਾਂ ਨਾਲ ਕਹਿੰਦਾ ਹੋਇਆ ਸਰਦੂਲ ਸਿਕੰਦਰ ਦਾ ਚਲਿਆ ਗਿਆ ਜੀ ਜੀ। ਖਲਾਕ ਤੇ ਮੈਂ ਕੁਝ ਲਾਈਨਾਂ ਲਿਖੀਆਂ ਹੋਈਆਂ ਆਪਣੇ ਡੀਲਰਾਂ ਤੇ ਜੀ, ਜ਼ਰੂਰ ਮਾੜੇ ਹੋਣ ਕੋਈ ਖਲਾਕ ਨਹੀਂ ਜੀ। ਸੋਰੀ ਮਾਸਟਰ ਜੀ, ਦੁਬਾਰਾ ਸ਼ੁਰੂ ਕਰਿਓ ਕਵਿਤਾ। ਜਿੱਥੇ ਲੀਡਰਾਂ ਦਾ ਕੋਈ ਅਖਲਾਕ ਨਹੀਂ, ਨੌਜਵਾਨੋ ਮਰਦ ਹੋਵੋ ਕੁਰਬਾਨ ਜੀ, ਬਜ਼ੁਰਗਾਂ ਲੱਖ ਸਮਝਾਇਆ ਪਰ ਉਹ ਮੁਲਕ ਲਈ ਫੈਦਾਈ ਸਨ, ਬੇਵਫਾਈ ਕਰਨ ਦਾ ਹੁਨਰ ਨਾ ਆਇਆ ਜੀ, ਉਹ ਸੱਚਾਈ ਦੀ ਰੋਸ਼ਨੀ ਬਖੇਰਦੇ ਗਏ ਪਰ ਮੌਕਾ ਪ੍ਰਸਤਾਂ ਨੇ ਤਿਜੋਰੀਆਂ ਭਰ ਲਈਆਂ, ਝੂਠ ਬੋਲ ਬੋਲ ਕੇ ਕੱਟ ਤੋਲ ਤੋਲ ਕੇ, ਸੱਚੀ ਗੱਲ ਤਾਂ ਇਹੀ ਹੈ ਕਦ ਤੱਕ ਚੱਲੇਗੀ ਦੁਕਾਨ ਝੂਠ ਬੋਲ ਕੇ ਜੀ। ਸ਼ਾਸਕੀ ਲੋਕ ਹੁੰਦੇ ਨੇ ਵਪਾਰੀ, ਅਰਬਪਤੀਆਂ ਕੋਲੇ ਰੱਖ ਦਿੰਦੇ ਗਿਰਵੀ, ਦੇਸ਼ ਦੀ ਪੂੰਜੀ ਸਾਰੀ ਦੀ ਸਾਰੀ, ਪੂੰਜੀਪਤੀ ਕਾਲੀ ਬਜ਼ਾਰੀ ਕਰੇਗਾ ਹੀ ਕਰੇਗਾ, ਤਾਂ ਦੱਸੋ ਦੇਸ਼ ਵਾਸੀਆਂ ਦਾ ਪੇਟ ਕੌਣ ਭਰੇਗਾ ਜੀ। ਰਿਸ਼ਟ ਪੁਸ਼ਟ ਇਨਸਾਨ ਹਨ ਤਾਂ ਨਵਾਂ ਨੁਰਾ ਸਮਾਜ ਹੈ, ਚੰਗੀਆਂ ਸਿਹਤ ਸਹੂਲਤਾਂ ਹੀ ਲੋਕਾਂ ਦੀ ਲੰਬੀ ਉਮਰ ਦਾ ਰਾਜ ਹੈ, ਪੜ੍ਹਾਈ ਦੇਸ਼ ਲਈ ਵਰਦਾਨ ਹੈ ਅਰ ਸ਼ਿੰਗਾਰ ਹੈ, ਤਿੰਨ ਮੁੱਖ ਲੋੜਾਂ ਹੀ ਦੇਸ਼ ਦੀ ਤਰੱਕੀ ਦਾ ਆਧਾਰ ਹੈ ਜੀ।
ਜੋ ਸ਼ਾਸਕ ਆਪਣੇ ਦੇਸ਼ ਦੇ ਦੇਸ਼ ਵਾਸੀਆਂ ਦੀਆਂ ਮੁੱਢਲੀਆਂ ਲੋੜਾਂ ਦੇਗਾ ਉਹੀ ਦੁਨੀਆਂ ਤੇ ਨਕਸ਼ੇ ਤੇ ਰਹਿ ਪਾਏਗਾ, ਨਹੀਂ ਤਾਂ ਹੈ ਤਾਂ ਇੱਕ ਦਿਨ ਕਬਰਸਤਾਨ ਬਣ ਜਾਏਗਾ। ਜੀ ਬਿਲਕੁਲ, ਜੇ ਲੋੜਾਂ ਨਹੀਂ ਹਨ ਤਾਂ ਤੇ ਇੱਕ ਦਿਨ ਦੇਸ਼ ਕਬਰਸਤਾਨ ਬਣ ਜਾਏਗਾ। ਇਖਲਾਕ ਵਾਲੇ ਲੋਕਾਂ ਦਾ ਹੀ ਇੱਕ ਦਿਨ ਇਤਿਹਾਸ ਬਣ ਜਾਣਾ ਹੈ। ਸੁਰਜੀਤ ਉਹ ਲੋਕ ਜੋ ਹੋ ਗਏ ਹਨ ਸ਼ੋਹਰਤ ਦੇ ਭੁੱਖੇ, ਸੁਰਜੀਤ ਜੋ ਹੋ ਲੋਕ ਹੋ ਗਏ ਹਨ ਸ਼ੋਹਰਤ ਦੇ ਭੁੱਖੇ, ਉਹਨਾਂ ਦੇ ਗਰੂਰ ਦਾ ਵੀ ਸੂਰਜ ਆਖਰ ਇੱਕ ਦਿਨ ਡੁੱਬ ਜਾਣਾ ਹੈ, ਉਹਨਾਂ ਦੇ ਗਰੂਰ ਦਾ ਵੀ ਸੂਰਜ ਆਖਰ ਇੱਕ ਦਿਨ ਡੁੱਬ ਜਾਣਾ ਹੈ। ਜੀ ਸੋ ਜੱਗੀ ਜੀ, ਤੁਹਾਡੇ ਨੂੰ ਕੁਛ ਕਢਾਈਆਂ ਸੀ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਕਦੇ ਮਾਰਿਓ ਸਟੂਡੀਓ ਚੱਕਰ ਨੇੜੇ ਹੀ ਆ ਤੁਹਾਡੇ ਤੋਂ ਇੱਥੇ ਅਸੀਂ ਤੋਂ। ਹਾਂਜੀ ਹਾਂਜੀ, ਕਿਤੇ ਜ਼ਰੂਰ ਮਿਲਣ ਦਾ ਮੌਕਾ ਮਿਲਿਆ ਮਿਲਾਂਗੇ ਜੀ। ਜ਼ਰੂਰ ਜੀ, ਮਿਹਰਬਾਨੀ, ਬਹੁਤ ਸੋਹਣਾ ਪ੍ਰੋਗਰਾਮ ਪੇਸ਼ ਕਰਦੇ ਹਾਂ, ਵਾਹਿਗੁਰੂ ਤੁਹਾਡੀ ਲੰਬੀ ਉਮਰ ਕਰੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਨੇ ਰੋ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਜੀ। ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਤੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਜੀ, ਤੇ ਕੀ ਅਪਡੇਟ ਆ ਜੀ? ਕੈਨੇਡਾ ਦੀ ਵੀ ਲੌਂਗ ਵੀਕਐਂਡ ਸੀ ਤੇ ਕੈਨੇਡਾ ਦਾ ਬਰਥਡੇ ਸੀ ਜਿਹੜਾ, ਆਪਣਾ ਕੈਨੇਡਾ ਡੇ ਵੀ ਲੰਘ ਕੇ ਗਿਆ। ਸਾਡੇ ਕੱਲ 4 July ਸੀ ਇੱਥੇ, ਬੜਾ ਵਧੀਆ ਰੌਣਕਾਂ ਸੀ, ਬਹੁਤ ਚਾਰ ਚੁਫੇਰੇ। ਹਾਂਜੀ, ਕੈਨੇਡਾ ਦੇ ਵਾਸਤੇ ਤੁਹਾਨੂੰ ਉਸ ਦਿਨ ਦੱਸਿਆ ਸੀ ਵੀ ਸਾਡੇ ਕੀ ਸਰਚ ਕੀਤੀ ਜਾ ਰਹੀ ਆ ਵੀ ਕਿੱਥੇ ਕਿੱਥੇ ਇਹ ਕੈਥੋਲਿਕ ਜਿਹੜੇ ਚਰਚ ਨੇ ਉਹਨਾਂ ਦੇ ਥੱਲੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਤੇ ਸਾਡੇ BC ਦੇ ਵਿੱਚ ਤਾਂ ਕਈ ਕੈਥੋਲਿਕ ਚਰਚ ਉਹਨਾਂ ਨੂੰ ਅੱਗਾਂ ਵੀ ਲਾਈਆਂ, ਪਰ ਮੈਂ ਇਸ ਚੀਜ਼ ਦੇ ਬਿਲਕੁਲ ਬਰਖਿਲਾਫ ਹਾਂ। ਅੱਗਾਂ ਲਾਏ ਤੇ ਕੋਈ ਇਹ ਨਹੀਂ ਹੁੰਦਾ ਵੀ ਕੋਈ ਬੱਚਿਆਂ ਨੇ ਵਾਪਸ ਆ ਜਾਣਾ, ਪਰ ਉਹਦਾ ਤਰੀਕਾ ਹੋਰ ਹੋਣਾ ਚਾਹੀਦਾ। ਗੌਰਮੈਂਟ ਤੇ ਪ੍ਰੈਸ਼ਰ ਪਾਇਆ ਜਾਵੇ, ਚਰਚਾਂ ਨੂੰ ਢਾਉਣਾ ਜਾਂ ਮੰਦਰਾਂ ਮਸਜਿਦਾਂ ਗੁਰਦੁਆਰਿਆਂ ਨੂੰ ਢਾਉਣਾ ਇਹ ਕੋਈ ਚੰਗੀ ਗੱਲ ਨਹੀਂ ਹੈਗੀ, ਇਹ ਮਾੜਾ ਰੁਝਾਨ ਹੈ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਅਮੈਰੀਕਾ ਵਾਲਿਆਂ ਨੇ ਮਨਾਇਆ 4 July, ਅਮੈਰੀਕਨ ਲੋਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਥੇ ਤਾਂ ਜੀ ਤਕਰੀਬਨ ਧੀਰ ਸਾਹਿਬ ਅਸੀਂ ਵੀ ਗਏ ਸੀਗੇ ਵੀਕਐਂਡ 'ਤੇ ਕਿਤੇ ਮਾੜਾ ਜਿਹਾ, ਅਤੇ ਓਵਰਆਲ ਤਾਂ ਕੂਰੀਓ ਹੀ ਖੁੱਲ੍ਹ ਹੈ, ਕੋਈ ਹੈ ਨਹੀਂ ਬੰਦਿਸ਼ ਬੁੰਦਿਸ਼ ਕਿਸੇ ਤਰ੍ਹਾਂ ਦੀ, ਟੋਟਲ ਚਾਰ ਚੁਫੇਰੇ। ਹਾਂਜੀ, ਸਾਡੇ ਵੀ ਇੱਥੇ ਬਿਮਾਰੀ ਬਹੁਤ ਘੱਟ ਗਈ, ਹੁਣ ਤਾਂ ਬਹੁਤ ਘੱਟ ਕੇਸ ਆ ਰਹੇ ਨੇ, ਪਰ ਮਹਾਰਾਜ ਕਿਰਪਾ ਕਰੇ ਵਾਹਿਗੁਰੂ ਸਭ ਕੁਛ ਠੀਕ ਠਾਕ ਹੋ ਜਾਣਾ ਬੜੀ ਜਲਦੀ। ਮਾਸਕ ਤਾਂ ਲੋਕੀ ਕਈ ਇੱਥੇ ਵੀ ਲਾਉਣ ਦੇ ਹਟ ਗਏ, ਉਹ ਕਹਿੰਦੇ ਵੀ ਤੁਸੀਂ ਕਈ ਵਾਰੀ ਕਹਿੰਦੇ ਆ ਵੀ ਆਪਣੀ ਮਰਜ਼ੀ ਆ ਤੁਹਾਡੀ, ਪਰ ਮੈਂ ਹੁਣ ਬਾਹਰ ਮਾਸਕ ਲਾ ਕੇ ਜਾਣਾ, ਮਾਸਕ ਲਾ ਕੇ ਚਲੋ ਜਾਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ। ਇੱਕ ਦੋ ਪਹਿਲੇ ਵੈਕਸੀਨ ਜੇ ਲੱਗੀ ਹੋਈ ਦੋਨੋਂ, ਫਿਰ ਅਸੀਂ ਮਾਸਕ ਮਰਜ਼ੀ ਆ ਪਾ ਲਈਏ। ਅਤੇ ਅਦਰਵਾਈਜ਼ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੁਣ ਟੋਟਲ ਦੁਨੀਆ ਦੇ ਵਿੱਚ ਅਸੀਂ ਵਿੱਚ ਭਾਰਤ ਦੀ ਗੱਲ ਕਰਦੇ ਹਾਂ, ਉਹ ਇਹ ਹੈ ਕਿ ਵੈਕਸੀਨ ਸਾਰੇ ਬੰਦੇ ਵੈਕਸੀਨੇਟਡ ਹੋ ਜਾਣ, ਸਾਰਿਆਂ ਨੂੰ ਵੈਕਸੀਨ ਲੱਗ ਜਾਵੇ, ਤੇ ਫਿਰ ਅਗਲੀ ਗੱਲ ਪਤਾ ਲੱਗੇਗੀ ਵੀ ਕੀ ਹੁੰਦਾ ਕੀ। ਮੇਰੀ ਫੈਮਿਲੀ ਸਾਰੀ ਵੈਕਸੀਨੇਟਡ ਹੋ ਗਈ ਆ, ਪਰ ਅਜੇ ਵੀ ਕਈ ਲੋਕ ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਸਾਰਾ ਕੁਝ ਫ੍ਰੀ ਦੇ ਵਿੱਚ ਆ, ਉਹ ਅਜੇ ਵੀ ਨਹੀਂ ਲਗਾਉਂਦੇ। ਹਾਂਜੀ ਹਾਂਜੀ, ਤੇ ਬਿਮਾਰੀ ਤਾਂ ਖਤਮ ਹੋਣੀ ਹੈ ਜੇ ਸਾਰੇ ਲੋਕੀ ਸਾਰੇ ਲਵਾਉਣਗੇ ਤਾਂ ਖਤਮ ਹੋਊਗੀ, ਪਰ ਇਹ ਵੀ ਇੰਨਾ ਹੈਗਾ ਜਿਹੜੀ ਅਸੀਂ ਗੱਲ ਕਰਦੇ ਹੈਗੇ, ਇੱਕ ਤਾਂ ਜੇ ਵੈਕਸੀਨੇਟਡ ਹੋਇਆ ਬੰਦਾ ਤਾਂ ਫਿਰ ਬਾਹਲੀ ਪ੍ਰੋਬਲਮ, ਖਤਰਾ ਕਾਫੀ ਹੱਦ ਤੱਕ ਘੱਟ ਜਾਂਦਾ। ਫਿਰ ਜਮਾਂ ਹੁਣ ਸਰੀਰ ਹੀ, ਜੇ ਸਰੀਰ 'ਚ ਕੱਖ ਨਹੀਂ ਹੈਗਾ, ਇਮਿਊਨ ਸਿਸਟਮ ਹੀ ਜਮਾਂ ਵੀਕ ਆ, ਤਾਂ ਫਿਰ ਤਾਂ ਹੋ ਸਕਦਾ, ਤੇ ਜੇ ਮਾੜਾ ਮੋਟਾ ਵੀ ਠੀਕ ਆ ਤਾਂ ਫਿਰ ਚਾਂਸ ਜਿਹੜੇ ਨਹੀਂ ਹੈਗੇ। ਫਿਰ ਜਿਹੜਾ ਹੁਣ ਆਪਣੇ ਉਹ ਵੇਰੀਐਂਟ ਕਿਹੜਾ, ਜਿਹੜਾ ਇੰਡੀਆ ਦਾ ਵੇਰੀਐਂਟ ਡੈਲਟਾ ਵੇਰੀਐਂਟ, ਉਹਦਾ ਡੈਲਟਾ ਵੇਰੀਐਂਟ, ਹਾਂਜੀ, ਉਹ ਤਾਂ ਕਹਿੰਦੇ ਵੀ ਇਸ ਤੋਂ ਵੀ ਜ਼ਿਆਦਾ, ਦੱਸ ਰਹੇ ਰਿਪੋਰਟਾਂ ਵੀ ਜ਼ਿਆਦਾ ਖਤਰਨਾਕ ਆ, ਤੇ ਜਿਹਨੂੰ 2 ਵੈਕਸੀਨੇਸ਼ਨ ਲੱਗੇ ਹੋਣਗੇ ਟੀਕੇ ਉਹ ਬਚਾ ਉਹਦਾ ਹੋ ਜਾਊਗਾ। ਇਹ ਮੈਨੂੰ ਲੱਗਦਾ ਜੀ ਡੈਲਟਾ ਵੈਰੀਐਂਟ ਜਿਹੜਾ ਇਹ ਵੀ ਕੋਈ ਕ੍ਰੀਏਟ ਕੀਤਾ ਲੱਗਦਾ, ਜ਼ਿਆਦਾ ਤਾਂ ਓਨਾ ਜ਼ਿਆਦਾ ਹੈ ਨਹੀਂ ਜਿੰਨਾ ਹੈਗਾ, ਵੀ ਇੱਕ ਲੋਕਾਂ ਨੂੰ ਇਹ ਕਰਨ ਵਾਸਤੇ ਵੀ ਭਾਈ ਘੱਟੋ ਘੱਟ ਤੁਸੀਂ ਲਵਾਉਣ ਵੈਕਸੀਨ ਜਿਹੜੀ ਹੈਗੀ ਆ, ਕੋਈ ਆਪਾਂ ਉਸ ਤਰ੍ਹਾਂ ਦਾ ਬਾਹਲਾ ਡਾਇਰੈਕਟ ਨਹੀਂ ਕੁਛ ਸੁਣਿਆ ਇਹ ਹੈਗਾ। ਕਰੋਨਾ ਵੀ ਤਾਂ ਜੀ ਮੈਂ ਮੇਰੇ ਹੋਇਆ ਸਾਰਾ ਕੁਛ, ਦੁਨੀਆ ਇਹਨਾਂ ਨੇ ਮਾਰਤੀ, ਦੇਖੋ 15 million ਦੇ ਲਾਗੇ ਲੋਕੀ ਮਰ ਚੁੱਕੇ ਨੇ, ਅੱਗੇ ਪਤਾ ਨਹੀਂ ਕਿੰਨੇ ਹੋਰ ਮਰਨੇ ਨੇ, ਤੇ ਇਹ ਵੀ ਸਾਰਾ ਜਿਹੜਾ ਵੀ ਡੈਲਟਾ ਵੈਰੀਐਂਟ ਇਹ ਵੀ
ਪਰੇਡ ਕੀਤਾ ਗਿਆ ਤੇ ਦੁਨੀਆ ਦਾ ਕੋਈ ਚੰਗਾ ਤਰੀਕਾ ਵਾਦੀ ਘਟਾਉਣ ਦਾ ਲੋਕਾਂ ਨੂੰ ਮਾਰ ਕੇ ਘਰ ਉਜਾੜ ਕੇ ਹਾਂਜੀ ਨਾ ਨਾ ਅੱਛਾ ਤੇ ਤੀਰ ਸਾਹਿਬ ਸਰੂਰ ਸਿਕੰਦਰ ਦੀ ਅੱਜ ਗੱਲ ਕਰ ਰਹੇ ਸੀ ਕੋਈ ਰਿਹਾ ਵਾਹ ਵਾਸਤਾ ਕਦੇ ਹਾਂਜੀ ਦੇਖੋ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਵੀ ਆਪਣੇ ਭਾਰਤ ਦੀ ਚਾਹੇ ਫਿਲਮ ਇੰਡਸਟਰੀ ਲਾ ਲਓ ਚਾਹੇ ਮਿਊਜ਼ਿਕ ਲਾ ਲਓ ਮੁਸਲਮਾਨ ਭੈਣਾਂ ਦਾ ਤੇ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਹਾਂਜੀ ਤੇ ਪੰਜਾਬ ਦੇ ਵਿੱਚ ਹੀ ਲਾ ਲਓ ਪਹਿਲੀ ਤਾਂ ਗੱਲ ਇਹ ਆ ਦੁਨੀਆ ਦਾ ਮਸ਼ਹੂਰ ਗਾਇਕ ਕਲਾਕਾਰ ਮੁਹੰਮਦ ਰਫੀ ਸਾਹਿਬ ਪੰਜਾਬ ਦੇ ਵਿੱਚ ਹੀ ਪੈਦਾ ਹੋਏ ਹਾਂਜੀ ਬਿਲਕੁਲ ਜੀ ਤੇ ਦੂਸਰੀ ਗੱਲ ਸੰਨ 47 ਤੋਂ ਬਾਅਦ ਮੁਹੰਮਦ ਸਦੀਕ ਕੁਲਦੀਪ ਮਾਣਕ ਸਰਦੂਲ ਸਿਕੰਦਰ ਦਿਲਸ਼ਾਦ ਅਖਤਰ ਹਾਕਮ ਸੂਫੀ ਹਾਂਜੀ ਤੇ ਦਿਲਸ਼ਾਦ ਅਖਤਰ ਦੀ ਭੈਣ ਮਨਪ੍ਰੀਤ ਅਖਤਰ ਉਹ ਵੀ ਵਿਚਾਰੀ ਕਈ ਸਾਲ ਹੋ ਗਏ ਇਸ ਦੁਨੀਆਂ ਤੋਂ ਚਲੇ ਗਈ ਸਰਦੂਲ ਸਿਕੰਦਰ ਤੇ ਸਰਦੂਲ ਸਿਕੰਦਰ ਦੇ ਨਾਲ ਮੇਰੀ ਟੈਲੀਫੋਨ ਤੇ ਜ਼ਰੀਏ ਗੱਲ ਹੋਈ ਸੀ ਅੱਛਾ ਜੀ ਤੇ ਜਦੋਂ ਇੱਥੇ ਆਇਆ ਪਹਿਲੀ ਵਾਰੀ ਉਦੋਂ ਇਹਨੇ ਕੁਲਦੀਪ ਦੀਪਕ ਨੇ ਪੰਜਾਬ ਦੀ ਗੂੰਜ ਰੇਡੀਓ ਪ੍ਰੋਗਰਾਮ ਦੇ ਵਿੱਚ ਗੱਲ ਕਰਵਾਈ ਸੀ ਅੱਛਾ ਜੀ ਅੱਛਾ ਤੇ ਉਹ ਕੁਲਦੀਪ ਦੀਪ ਨੇ ਦੱਸਿਆ ਸੀ ਵੀ ਇਹਦੇ ਪੱਗ ਬੰਨੀ ਹੋਈ ਆ ਇਹੀ ਆ ਜਿਹੜੇ ਰੋਡਵੇਜ਼ ਦੀ ਲਾੜੀ ਇਹਨੇ ਗਾ ਕੇ ਸੁਣਾਇਆ ਮੈਂ ਕਿਹਾ ਸਿਕੰਦਰ ਸਾਹਿਬ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ ਬੜਾ ਖੁਸ਼ ਹੋਇਆ ਸੁਣ ਕੇ ਵੀ ਤੂੰ ਆਪਣਾ ਤੁਸੀਂ ਇਸੇ ਤਰ੍ਹਾਂ ਸੱਚੀ ਲਗਨ ਨਾਲ ਗਾਈ ਚੱਲੋ ਜੀ ਤੇ ਚਲੋ ਜਿੰਨੀ ਕੀ ਜ਼ਿੰਦਗੀ ਸੀਗੀ ਉਹ ਆਪਣੀ ਬਸਰ ਕਰਕੇ ਦੁਨੀਆਂ ਤੋਂ ਚਲੇ ਗਏ ਜੀ ਬਾਕੀ ਇਹ ਤਾਂ ਦੁਨੀਆਂ ਇਸ ਤਰ੍ਹਾਂ ਹੀ ਹੈ ਦੁਨੀਆਂ ਆਉਣ ਜਾਣ ਦਾ ਮੇਲਾ ਨਗਰੀ ਚ ਬੋਲਦਾ ਕੌਣ ਮੇਲਾ ਚੰਦ ਰੋਜ਼ ਦਾ ਤੇ ਇਹ ਜਿਹੜੇ ਇਹੋ ਜਿਹੇ ਕਲਾਕਾਰ ਨੇ ਇਹ ਤਾਂ ਵਾਰ ਵਾਰ ਨਹੀਂ ਪੈਦਾ ਹੁੰਦੇ ਲਾਲ ਚੰਦ ਜਮਨਾ ਜੱਟ ਜੀ ਹੋਏ ਪਰ ਅਮਰ ਨੂਰੀ ਮੈਂ ਦੇਖਿਆ ਉਹ ਕਾਫੀ ਕੱਲੀ ਕੱਲੀ ਹੋ ਗਈ ਹਾਂਜੀ ਕਿਉਂਕਿ ਉਹਨਾਂ ਦਾ ਹਸਬੈਂਡ ਸੀ ਤੇ ਪਹਿਲਾਂ ਤਾਂ ਲੱਗਦਾ ਸੀ ਪਤਾ ਨੀ ਕਿਤੇ ਕੌਮੇ ਚ ਨਾ ਚਲੀ ਜਾਵੇ ਪਰਸ਼ੂ ਹੋ ਹੀ ਜਾਂਦਾ ਔਖਾ ਪਰ ਬੱਚੇ ਹੈਗੇ ਨੇ ਬੱਚੇ ਵੱਡੇ ਨੇ ਸਿਆਣੇ ਨੇ ਬੱਚੇ ਊਂ ਵੀ ਸਿਆਣੇ ਨੇ ਬੱਚੇ ਜਿਵੇਂ ਸਰੂਰ ਸਿਕੰਦਰ ਬਹੁਤ ਵਧੀਆ ਸੀ ਬਹੁਤ ਸਿਆਣਾ ਸੀ ਬਹੁਤ ਵਧੀਆ ਇਨਸਾਨ ਸੀ ਬੱਚੇ ਵੀ ਸਿਆਣੇ ਨੇ ਪਹਿਲਾਂ ਤੇ ਰੋਪੜ ਰਹਿੰਦੀ ਰਹੀ ਆ ਫੈਮਿਲੀ ਇਹ ਹਾਂਜੀ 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 ਇਹ ਖੇੜੀ ਨੌਤ ਸਿੰਘ ਖੇੜੀ ਨੌਤ ਸਿੰਘ ਇਹਨਾਂ ਦਾ ਜਨਮ ਹੋਇਆ ਸੀਗਾ ਤੇ ਉਦੋਂ ਬਾਅਦ ਇਹ ਆਪਣਾ ਖੰਨੇ ਹੀ ਰਹਿੰਦੇ ਸੀ ਹਾਂਜੀ ਖੇੜੀ ਨੌਤ ਸਿੰਘ ਵੀ ਤਾਂ ਬੜਾ ਇਤਿਹਾਸਿਕ ਪਿੰਡ ਆ ਹਾਂਜੀ ਕੋਈ ਗੱਲ ਨਹੀਂ ਤੇ ਫਿਰ ਇਹ ਖੰਨੇ ਆ ਕੇ ਰਹਿਣ ਲੱਗ ਪਏ ਬਿਲਕੁਲ ਜੀ ਬਿਲਕੁਲ ਚਲੋ ਇਹਨਾਂ ਦੇ ਇੱਕ ਦੋ ਗੀਤ ਹੋਰ ਲਾ ਦਿਓ ਮੈਂ ਕੋਸ਼ਿਸ਼ ਕਰਦਾ ਜੀ ਕੋਸ਼ਿਸ਼ ਕਰਾਂਗੇ ਜ਼ਰੂਰ ਬਹੁਤ ਮਿਹਰਬਾਨੀ ਤੁਹਾਡੀ ਕਾਲ ਕਰਨ ਲਈ ਸਮਾਂ ਅੱਗੇ ਹੈ ਨਹੀਂ ਜੀ ਸੋ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਜਸ ਪੰਜਾਬੀ ਨਾਲ ਜੁੜਦੇ ਨੇ ਜਿੰਨੇ ਮੇਰੇ ਪ੍ਰੋਗਰਾਮ ਨਾਲ ਸਾਡੇ ਦਰਸ਼ਕ ਜੁੜਦੇ ਨੇ ਪੰਜਾਬੀ ਜੁੜਦੇ ਨੇ ਸਭ ਦਾ ਬਹੁਤ ਬਹੁਤ ਧੰਨਵਾਦ ਅਤੇ ਸਭ ਤੋਂ ਵੱਡਾ ਧੰਨਵਾਦ ਜਿਹੜੇ ਕਾਲਾਂ ਕਰਦੇ ਨੇ ਕਿਉਂਕਿ ਕਾਲ ਕਰਨੀ ਸੌਖਾ ਕੰਮ ਨਹੀਂ ਹੈ ਕਾਫੀ ਉਡੀਕ ਕਰਨੀ ਪੈਂਦੀ ਕਾਫੀ ਗੱਲਬਾਤ ਪਹਿਲਾਂ ਸੁਣਨੀ ਪੈਂਦੀ ਹੈ ਕਿਸੇ ਵੀ ਗੱਲਬਾਤ ਲਈ ਈਮੇਲ ਕਰ ਸਕਦੇ ਹੋ ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ